ਇਹ ਨਾ ਡੇਅਰੀ ਫਾਰਮ ਹੈ ਰਾਏਵਿੰਡ ਤੋਂ ਕਸੂਰ ਰੋਡ ਦੇ ਉੱਤੇ ਹੈਗਾ ਜੇ। ਤਕਰੀਬਨ 4.25 ਏਕੜ ਦੇ ਵਿੱਚ ਆਇਆ। 4.25 ਏਕੜ ਦੇ ਵਿੱਚ ਤੇ ਇਹਦਾ 12 ਕਰੋੜ ਰੁਪਇਆ ਉਹਨਾਂ ਨੇ ਮੰਗਿਆ। ਬਾਕੀ ਇਹ ਕਿ ਇੱਥੇ 2.25 ਨੂੰ ਤਾਂ 2 ਕਰੋੜ ਨੂੰ ਜ਼ਮੀਨ ਹੈਗੀ ਤੇ ਛੱਡ ਛੁੱਟ ਸਭ ਕੁਛ ਵਿੱਚ ਪੈਂਦੇ ਨੇ। 12 ਕਰੋੜ ਇਹਨਾਂ ਨੇ ਸਾਰਾ ਮੰਗਿਆ ਜਾਂਦਾ ਪੈਣ।